कबूतर है असं इन्हों अपनी जबान जंगली कबूतर कहने अगे भी थोड़ा कबूतर दिखा वा देखना जरा इधर भी छोटी कबूतरी है देखना जरा इस पिंजरे भी दो आने खाना खाने वास्ते डब्बे है इधर ना ईटा रखी गए इधर बह के आंडे देंगे है इधर भी कबूतर है माशाल्लाह चाचा जी आ रहे देखो जी सारे सामने माशाल्लाह चाचा जी तुर के आ रहे हैं बिल्कुल ठीक ठाक हम चाचा जी जेड़ा जेड़ा वीडियो देखता है मेरी वीडियो सब्सक्राइब कर देना लाइक करना चाचा जी बैठो चार बजे से बैठो चार बजे से बह जाओ अल्लाह रहमान रहीम या हयो या कयूम अल्लाह पाक सारे नु खुश रखे जेड़े जेड़े मेरे वीडियो देख रहे हैं मैं अज अपने चाचा जी नु मिलन आया वा चाचा जी कुतुबद्दीन नु माशाल्लाह माशाल्लाह सेहत बिल्कुल चाचा जी ठीक ठाक आ बिल्कुल जवान आ माशाल्लाह ते ए चाचा जी की हवेली हैगी आ तुहानू मैं हवेली भी दिखाना वा पहले मैं जरा चाचा नु सलाम कर लवां चाचा जी अस्सलाम वालेकुम वालेकुम सलाम जी जनाब की हाल चाल है चंगा जी शुक्र अल्लाह दा जी चाचा जी मेरा दिल इन्ना करता सी कितने दिन हो गए कि मैं चाचा जी नु मिल के आवां ते मैं तुहानू मिलन आया वां अल्लाह खैर करे हां जी होर तुसी सुनाओ तुहाडी सेहत दा किद्दां आ बिल्कुल ठीक ठाक आ जी ठीक ठाक आ हां जी अच्छा शुक्र अल्लाह दा बच्चे तुहाडे ठीक आ बिल्कुल तंदुरुस्त आ अच्छा अच्छा ते चाचा जी अपने ओह भाई शवीक आ ना हां जी ओदा मेनू टेलीफोन आया सी वो कहता सी पे मैनू ना अपने चाचे नू चाचे खानू जाके ना मेरा सलाम कमी अच्छा। भाई शफीक अच्छा। ताई हनीफ दे बेटे मेरा कहते जाके सलाम कमी तो चाचे नू घुट के जफ्फी पा के कमी तो मैं चाचा जी तुम बड़ा याद करदा वा है जी तो मैं थोड़ा भुलिया भलिया कोई नहीं तुसी दसो हुण की कहिंदे उन्हें भाई शफीक नू कहो मैनू आण के मिले बिल्कुल सही गल आ बिल्कुल मिलना चाहिए था बच्चे सारे काम करते माशाल्लाह अच्छा चाचा जी उस अपने स्टार जड़ा हुंदा सी टांगे वाला हां जी ते तुहाड़ा तो बड़ा दोस्त हैगा हां जी हां जी ते दौड़ा भी लगदी रही हां हां जी हां जी ते वो घोड़ा स्टार दा हुंदा सी कि तुहाड़ा हुंदा सी मेरे को भी हुंदा सीगा स्टार को भी हुंदा सी अच्छा हां जी दोहां दे कोले सीगे हां भाई दे हुंदा भाई दे रहे दौड़ा अच्छा दौड़ा दे असि शकीन सीगे ते दौड़ा दे शकीन सीगे हां जी ते वो किन्ने जड़े हुंदे तुसी रल के करदे सीगे 6 7 जड़े 8 जड़े हुंदे सी अच्छा अच्छा ਕਿੰਨੀਆਂ ਦੌੜਾਂ ਜਿੱਤੀਆਂ ਤੁਸੀਂ ਮਤਲਬ ਬਹੁਤ ਜਿੱਤੀਆਂ ਅੱਛਾ ਸਤਾਰ ਤਾਂ ਮਰ ਗਿਆ ਹੁਣ ਦੇਰ ਜਿਹੜਾ ਸਤਾਰ ਸੀ ਹਾਂਜੀ ਨੂਰਪੁਰੀਆ ਹਾਂਜੀ ਉਹ ਤੁਹਾਡਾ ਆਪਣੇ ਦੋਸਤ ਹੈਗਾ ਹਾਂਜੀ ਹਾਂਜੀ ਬਹੁਤ ਚੰਗਾ ਸੀਗਾ ਉਹ ਅੱਛਾ ਅੱਛਾ ਸਾਡੇ ਨਾਲ ਬਹੁਤ ਚੰਗਾ ਸੀ ਉਹ ਹਾਂਜੀ ਅਜ਼ਾਦ ਉਹਨਾਂ ਦੇ ਨਾਲ ਤਾਏ ਹਨੀਫ ਉਹਨਾਂ ਦੇ ਨਾਲ ਭਾਈ ਸ਼ਫੀਕ ਉਹਨਾਂ ਭਾਈ ਹਫੀਜ਼ ਉਹਨਾਂ ਦੇ ਨਾਲ ਵੀ ਬਹੁਤ ਗੱਪਸ਼ਪ ਸੀ ਅੱਛਾ ਜੀ ਉਹਦੀ ਹਾਂ ਬਹੁਤ ਬਹੁਤ ਟਾਈਮ ਚੰਗਾ ਲੱਗਦਾ ਸੀ ਅੱਛਾ ਹਾਂਜੀ ਅੱਛੇ ਰਾ ਅੱਛਾ ਅੱਛਾ ਅੱਛੇ ਨਾਲ ਟਾਈਮ ਚੰਗਾ ਲੱਗਦਾ ਗੱਪਾਂ ਗੁੱਪਾਂ ਮਾਰ ਕੇ ਨਾ ਹਾਂ ਤਾਂ ਤੇ ਰਾਜੀ ਕਰ ਦਿੰਦਾ ਸੀ ਅੱਛਾ ਹਾਂਜੀ ਅੱਲਾ ਦਾ ਬੜਾ ਸਾਰ ਰਿਹਾ ਸ਼ੁਕਰ ਆ ਅੱਲਾ ਦਾ ਹਾਂ ਹਾਂ ਸਾਰੇ ਚੰਗੇ ਸੀਗੇ ਇਹ ਅੱਛਾ ਚਿੜੀ ਉਹ ਵੀ ਠੀਕ ਸੀਗਾ ਅੱਛਾ ਉਹ ਕਿਹੜੇ ਪਿੰਡ ਦਾ ਸੀ ਭਲਾ 319 ਦਾ ਉਹਦਾ ਭਰਾ ਇੱਕ ਸ਼ੇਰ ਵੀ ਹੁੰਦਾ ਸੀ ਸ਼ੇਰ ਸੀਗਾ ਅੱਛਾ ਉਹ ਮਰ ਗਿਆ ਸ਼ੇਰ ਤਾਂ ਵਿਚਾਰਾ ਚਿੜੀ ਮਰ ਗਿਆ ਸ਼ੇਰ ਵੀ ਮਰ ਗਿਆ ਅੱਛਾ ਅੱਛਾ ਦੇਰ ਦੇ ਮਰ ਗਿਆ ਹੂੰ
ਚੰਗਾ ਝੱਟ ਲੰਘਦਾ ਸੀ ਸਾਡਾ। ਅੱਛਾ ਜੀ, ਗੱਪਾਂ ਗੁੱਪਾਂ ਮਾਰ ਕੇ ਨਾ ਟਾਈਮ ਪੂਰਾ ਹੋ ਜਾਂਦਾ ਸੀ। ਅੱਛਾ, ਨੇੜੇ ਦੌੜਾਂ ਦੌੜਾਂ ਤੁਸੀਂ ਲਾ ਦਿੰਦੇ ਸੀ, ਕਿੰਨੀਆਂ ਕੁ ਦੌੜਾਂ ਤੁਸੀਂ ਜਿੱਤੀਆਂ? ਬਹੁਤ ਜਿੱਤੀਆਂ, ਥੋੜ੍ਹੀਆਂ ਨਹੀਂ ਜਿੱਤੀਆਂ, ਬਹੁਤ ਜਿੱਤੀਆਂ, 10-20 ਦੌੜਾਂ ਜਿੱਤੀਆਂ। ਅੱਛਾ ਅੱਛਾ, ਠੀਕ ਆ। ਅਤੇ ਚਾਚਾ ਜੀ, ਉਹ ਤਾਂ ਆਪਣੇ ਮਤਲਬ ਉਹ ਟੋਬੇ ਵਾਲਾ ਵੀ ਘੋੜਾ ਲੈ ਗਿਆ ਸੀ, ਘੋੜਾ ਟਾਂਗਾ ਇੱਕ ਦਫਾ ਟੋਬੇ ਵੀ ਆਣ ਕੇ ਭਜਾਉਂਦੇ ਰਹੇ ਅਸੀਂ। ਮਾਸ਼ਾਅੱਲਾ ਜਿੱਤ ਕੇ ਜਾਂਦੇ ਸੀ। ਹਾਂਜੀ, ਜਾਨੀ ਵਾਲੇ ਭਜਾਉਂਦੇ ਰਹੇ ਆ। ਹੋਰ ਵੀ ਅਸੀਂ ਕਈ ਥਾਈ ਜਾ ਕੇ ਭਜਾਉਂਦੇ ਰਹੇ, ਸਮੁੰਦਰੀ ਭਜਾਉਂਦੇ ਰਹੇ ਆ। ਅੱਛਾ, ਦੌੜਾਂ ਦਾ ਸਾਨੂੰ ਸਾਰਿਆਂ ਨੂੰ ਠਰਕ ਬਥੇਰਾ ਸੀਗਾ। ਹਾਂਜੀ, ਠੀਕ ਆ। ਭਾਰੀਪੂ ਸੀਗਾ, ਉਹ ਤੇ ਬਥੇਰਾ ਕਹਿਣਾ ਜਾਣ ਦੇ ਉੱਪਰ ਛੱਡੋ ਪਰੇ। ਅੱਛਾ, ਅਸੀਂ ਕਹਿਣਾ ਨਹੀਂ ਨਹੀਂ ਹੁਣ ਦੇ ਕਹੋ। ਅੱਛਾ, ਚੰਗਾ ਵਕਤ ਲੰਘਦਾ ਸੀਗਾ ਜੀ। ਠੀਕ ਆ। ਨਹੀਂ ਚਾਚੇ ਲਿਬੂ ਹੋਣਾ ਵੀ ਮਤਲਬ ਟਾਂਗਾ ਘੋੜਾ ਰੱਖਿਆ ਜਾਂਦਾ ਸੀ? ਹਾਂਜੀ। ਅੱਛਾ, ਟਾਂਗਾ ਘੋੜਾ ਰੱਖਿਆ ਜੀ, ਭਾਰੀ ਪੂਰੇ ਵੀ ਰੱਖਿਆ ਜੀ ਟਾਂਗਾ ਘੋੜਾ। ਅੱਛਾ, ਨੀਪ ਕਾ ਵੀ ਪਾਉਂਦਾ ਰਿਹਾ ਟਾਂਗਾ, ਸਾਡੇ ਤਾਇਆ ਨੀਪ ਵੀ ਟਾਂਗਾ ਬੰਨ੍ਹਦੇ ਰਹੇ ਆ। ਬਰਫ ਬੁਰਫ ਵੀ ਜਾਂਦਾ ਹੁੰਦਾ ਸੀਗਾ, ਨੀਪ ਕਾ ਇੱਥੇ ਟੋਪੀ ਵਾਣ ਕੇ। ਅੱਛਾ, ਉਦੋਂ ਬਰਫ ਦੇ ਕਾਰਖਾਨੇ ਨਹੀਂ ਸੀ। ਅੱਛਾ, ਇੱਥੋਂ ਨੂੰ ਜਾ ਕੇ ਤਾਂ ਵੇਚਦੇ ਸੀਗੇ। ਅੱਛਾ, ਠੀਕ ਆ। ਸਾਡਾ ਸਾਰੇ ਤਾਇਆ ਚਾਚੇ ਦੇ ਪੁੱਤਾਂ ਦਾ ਸਲੂਕ ਚੰਗਾ ਸੀਗਾ, ਸਾਡੇ ਭਰਾ ਜਿਹੜੇ ਸਾਨੂੰ ਚੰਗਾ ਜਾਣਦੇ ਸੀਗੇ। ਭਰਾ ਜਿਹੜੇ ਚਾਚੇ ਡੁੱਗੀ ਹੋਣੀ? ਹਾਂਜੀ, ਚਾਚੇ ਡੁੱਗੀ ਹੋਣੀ ਜੀ ਬਾਕੀ। ਅੱਛਾ, ਸਾਰੇ ਇੱਕ ਦੂਜੇ ਨੂੰ ਚੰਗਾ ਜਾਣਦੇ, ਲਤੀਫਾ ਵਗੈਰਾ ਸਾਰੇ ਅਸੀਂ ਇਕੱਠੇ ਬਹਿੰਦੇ ਵੇਖਦੇ ਸੀਗੇ। ਅੱਛਾ ਅੱਛਾ, ਇੱਕ ਦੂਜੇ ਦੇਖਦੇ ਸੀ ਆ ਕੇ ਜਾ ਕੇ ਆ ਕੇ। ਠੀਕ ਆ। ਵਾਹ ਸਾਹਿਬ, ਕੀ ਹਾਲ ਚਾਲ ਆ? ਅੱਲਾ ਦਾ ਸ਼ੁਕਰ ਆ ਭਾਜੀ, ਠੀਕ ਠਾਕ ਹੋ? ਅੱਲਾ ਦਾ ਕਰਮ ਆ। ਅੱਛਾ, ਦੋ ਚੋਰ ਆਏ ਆ? ਹਾਂਜੀ, ਦੋ ਚੋਰ ਆ। ਅੱਛਾ, ਚੋਈਓ ਚੋਈਓ। ਚਾਚਾ ਜੀ ਦਾ ਬੇਟਾ ਹੈਗਾ ਜੀ, ਸਭ ਤੋਂ ਛੋਟਾ। ਕੀ ਨਾਮ ਜੀ ਆਪਣਾ? ਆਬਾਦ। ਆਬਾਦ ਸਾਹਿਬ ਆ ਜੀ, ਦੋ ਚੋਰ ਆਏ। ਚਾਚਾ, ਤੁਸੀਂ ਯੂਨੁਸ ਦਾ ਕੀ ਕਹਿੰਦੇ ਆ? ਹਾਂਜੀ, ਯੂਨੁਸ ਦੀ ਕੀ ਗੱਲ ਕਰਦੇ ਜੀ ਤੁਸੀਂ? ਯੂਨੁਸ ਦੀ ਇਕੱਠੇ ਰਹਿੰਦਾ ਸੀਗਾ, ਗੱਲਾਂ ਬਾਤਾਂ ਹਾਸੇ ਹਾਸੇ ਪੁਛਕੁਦੇ ਦੀ ਕਰਦੇ ਹੁੰਦੇ ਸੀਗੇ ਉੱਥੇ ਬੈਠੇ ਟੇਸ਼ਨ ਤੇ। ਅੱਛਾ, ਹਾਂਜੀ, ਜੂਸ ਨਾਲ ਬਹੁਤ ਮੇਰਾ ਪਿਆਰ ਸੀਗਾ। ਅੱਛਾ ਜੀ, ਅੱਛੇ ਨਾਮ ਵੀ ਤਾਂ ਜੂਸ ਨਾਲ ਵੀ। ਭਾਰਤਪੁਰ ਦੇ ਮਸੀਤਾ ਚੱਲਣਾ ਤਾਂ ਮੈਂ ਉਹਨੂੰ ਕਹਿਣਾ, ਅੱਛਾ ਇੱਥੋਂ ਪਾਈਆ ਕੇ ਦੁੱਧ ਪਾ ਕੇ ਤਾਂ ਸਾਨੂੰ ਲੱਸੀ ਕਰਦੇ। ਅੱਛਾ ਅੱਛਾ ਅੱਛਾ, ਪੈਸੇ ਦੇਣੇ ਨਾ। ਅੱਛਾ ਅੱਛਾ, ਉਹ ਚੰਗਾ ਸੋਹਣਾ ਝੱਟ ਲੱਗੀ ਜਾਂਦਾ ਸੀ। ਠੀਕ ਆ। ਸਾਰੇ ਜੂਨ ਸੋਹਣੀ ਹੁਣ ਮੈਨੂੰ ਮਿਲੇ ਦੀ ਕਦੀ ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਗੁੱਸੇ ਆ ਮੇਰੇ ਨਾਲ। ਨਹੀਂ ਫਿਰ ਜੇ ਮਤਲਬ ਨਹੀਂ ਮਤਲਬ ਤੁਹਾਨੂੰ ਨਹੀਂ ਗੁੱਸੇ ਤਾਂ ਨਹੀਂ ਹੈਗੇ, ਪਰ ਹੁਣ ਤੁਹਾਡੀ ਜਦੋਂ ਗੱਲਾਂ ਸੁਣਨਗੇ ਨਾ ਤਾਂ ਫਿਰ ਆਪੇ ਹੀ ਹੁਣ ਮਤਲਬ ਕਿ ਉਹ ਤੁਹਾਨੂੰ ਜਵਾਬ ਦੇਣਗੇ ਉਹ। ਠੀਕ ਆ ਜੀ, ਇਨਸ਼ਾਅੱਲਾ ਅੱਲਾ ਖੈਰ ਕਰੇ। ਅਤੇ ਉਹ ਭਾਈ ਫੀਸ ਵੀ ਕਹਿੰਦਾ ਸੀ ਕਿ ਮਤਲਬ ਮੈਂ ਚਾਚਾ ਜੀ ਨੂੰ ਮਿਲਣਾ, ਉਹਦੇ ਉਹਨੂੰ ਵੀ ਦੱਸੋ ਕੀ ਕਹਿਣਾ ਆ। ਮੈਂ ਮਿਲਣਾ ਹੀ ਆ, ਮੇਰੇ ਭਤੀਜੇ ਵੀ ਹੋਏ। ਹਾਂ ਹਾਂ, ਮੈਨੂੰ ਉਹਨਾਂ ਨਾਲ ਕੌਣ ਚੰਗਾ? ਸਹੀ ਗੱਲ ਆ, ਮੈਨੂੰ ਸਾਰਿਆਂ ਨਾਲ ਚੰਗੇ ਮੇਰੇ ਭਤੀਜੇ। ਬਾਕੀ ਅੱਲਾ ਖੈਰ ਕਰੇ, ਅੱਲਾ ਉਹਨਾਂ ਨੂੰ ਤੰਦਰੁਸਤੀ ਦੇ ਵਿੱਚ ਜੀਦੇ ਜਾਗਦੇ ਰਹਿਣ, ਜਦੋਂ ਉਹਨਾਂ ਨੂੰ ਕਹੀਂ ਜਦੋਂ ਆਉਣ ਮੈਨੂੰ ਮਿਲ ਕੇ ਆਉਣ। ਠੀਕ ਆ, ਬਿਲਕੁਲ ਮਿਲ ਕੇ ਜਾਵਾਂਗੇ, ਮੈਂ ਨਾਲ ਆਊਂਗਾ, ਨਾਲ ਲੈ ਕੇ ਆਊਂਗਾ ਉਹਨਾਂ ਨੂੰ। ਹਾਂਜੀ, ਹੋਰ ਮੈਨੂੰ ਉਹਨਾਂ ਨਾਲ ਕੌਣ ਚੰਗਾ? ਸਹੀ ਗੱਲ ਆ, ਹਾਂਜੀ ਟਾਈਮ ਚੰਗਾ ਲੱਗਿਆ। ਜਾਦੂ ਜ਼ਾਹਦ ਸਾਰੇ ਮੇਰੇ ਨਾਲ ਬਹੁਤ ਚੰਗੇ ਸੀਗੇ, ਜਹਾਦ ਵੀ ਬਹੁਤ ਚੰਗਾ ਸੀਗਾ। ਤੁਹਾਨੂੰ ਯਾਦ ਜ਼ਾਹਦ ਜਿਹੜਾ ਨਾ ਬਹੁਤ ਯਾਦ ਕਰਦਾ ਵਾ, ਤੁਹਾਨੂੰ ਸਲਾਮ ਭੇਜਿਆ ਉਹਨੇ ਮੇਰੇ ਕੋ। ਅੱਛਾ ਜੀ, ਹਾਂ ਉਹਨੂੰ ਮੇਰਾ ਸਲਾਮ ਅਲੈਕੁਮ ਕਹਿ ਦਿਆ ਕਰੋ। ਠੀਕ ਆ ਜੀ, ਬਿਲਕੁਲ ਕਹਾਂਗੇ। ਹਾਂਜੀ, ਮੈਨੂੰ ਉਹਨਾਂ ਨਾਲ ਕੋਈ ਨਹੀਂ ਚੰਗਾ। ਜ਼ਾਹਦ ਨੂੰ ਵੀ ਦੱਸ ਦਿਓ ਕਿ ਜੋ ਕੁਛ ਸੁਨੇਹਾ ਦੇਣਾ ਹੋਰ ਕੋਈ। ਜ਼ਾਹਦ ਵੀ ਤੁਹਾਨੂੰ ਚਾਹ ਚੂ ਬੁਲਾਉਂਦਾ ਹੁੰਦਾ ਸਟੇਸ਼ਨ ਤੇ ਕਿ ਨਹੀਂ? ਹਾਂਜੀ। ਅੱਛਾ, ਉਹਨੂੰ ਸੁਨੇਹਾ ਦੇ ਦਈਓ ਮੇਰਾ। ਕੀ ਦੇਣਾ ਸੁਨੇਹਾ ਦੱਸੋ? ਉਹਨੂੰ ਕਹਾ ਮੈਂ ਮੈਨੂੰ ਆਣ ਕੇ ਮਿਲ ਕੇ ਜਾ ਜ਼ਰੂਰ ਜਦੋਂ ਵੀ ਜਾਵੇ। ਬਿਲਕੁਲ ਠੀਕ ਆ। ਹਾਂਜੀ, ਮੈਨੂੰ ਉਹਨਾਂ ਦੇ ਮਿਲਣ ਦੀ ਭੁੱਖ ਆ, ਮੈਨੂੰ ਪੈਸਿਆਂ ਦੀ ਭੁੱਖ ਨਹੀਂ, ਜਾਂ ਮੈਨੂੰ ਕਿਸੇ ਚੀਜ਼ ਦੀ ਭੁੱਖ ਨਹੀਂ, ਰੱਬ ਨੇ ਬੜਾ ਕੁਛ ਦਿੱਤਾ ਆ। ਸ਼ੁਕਰ ਅਲਹਮਦੁਲਿਲਾ। ਹਾਂਜੀ, ਚਾਚਾ ਜੀ ਨੇ ਮਾਸ਼ਾਅੱਲਾ ਬੱਕਰੀਆਂ ਵੀ ਰੱਖੀਆਂ ਆ। ਇਹ ਬੱਕਰੀ ਦਾ ਛੋਟਾ ਜਿਹਾ ਬੱਚਾ ਹੈਗਾ ਆ, ਬਹੁਤ ਰੌਣਕ ਲਾਈ ਹੈ ਚਾਚਾ ਜੀ ਨੇ ਹਵੇਲੀ ਵਿੱਚ। ਇੱਧਰ ਆ ਗਾਂ ਦਾ ਬੱਚਾ ਆ, ਇਹ ਬੱਕਰੀ ਹੈਗੀ ਚਾਚਾ ਜੀ ਦੀ, ਇਹ ਦੇਖਣਾ ਜ਼ਰਾ, ਮਾਸ਼ਾਅੱਲਾ ਬਹੁਤ ਖੂਬਸੂਰਤ ਆ ਚਾਚਾ ਜੀ। ਟੈਡੀ ਬੱਕਰੀ ਆ? ਅੱਛਾ ਅੱਛਾ, ਇਹਦਾ ਕਿੰਨਾ ਕੁ ਦੁੱਧ ਹੁੰਦਾ ਵਾ?
इधर गाँव का बच्चा हैगा भी देखना जरा माशाल्लाह। माशाल्लाह चाचा जी ने रौनक लाई है इत्थे जी। ਉੱਚੀ ਤਰ੍ਹਾਂ ਬੋਲੋ ਬਾਈ ਜੀ, ਕੀ ਹਾਲ ਚਾਲ ਆ? ਅੱਲਾਹ ਦਾ ਸ਼ੁਕਰ ਹੈ ਜਨਾਬ। ਅੱਛਾ ਬਾਈ ਜੀ, ਕੀ ਕਰਦੇ ਹੁੰਦੇ ਤੁਸੀਂ? ਕੋਈ ਕਾਰੋਬਾਰ ਨਹੀਂ ਹੈ। ਅੱਛਾ, ਕੋਈ ਕਾਰੋਬਾਰ ਨਹੀਂ, ਤੇ ਪਹਿਲਾਂ ਕਾਹਦਾ ਕਰਦੇ ਹੁੰਦੇ ਸੀਗੇ? ਕਦੇ ਕਦੇ ਵਗੈਰਾ ਰੇੜੀ ਦਾ ਕਾਰੋਬਾਰ। ਅੱਛਾ, ਰੇੜੀ ਦਾ ਕਾਰੋਬਾਰ। ਰੇੜੀ ਉੱਤੇ ਕੀ ਕਰਦੇ ਹੁੰਦੇ ਸੀਗੇ? ਜਗਰ ਕੰਦੀ ਨਹੀਂ ਜਾਈ ਜਾਂਦੇ ਜੀ ਆਲੇ ਚੌਂਕ। ਅੱਛਾ, ਬਲੂਜ ਵੀ ਵੇਚੇ ਆ। ਅੱਛਾ, ਬਸ ਇਦਾਂ ਦਾ ਸੌਦਾ। ਅੱਛਾ ਅੱਛਾ, ਫਰੂਟ ਕਿਹੜਾ ਕਿਹੜਾ ਹੁੰਦਾ ਸੀ ਤੁਹਾਡੇ ਕੋਲ? ਬਾਅਦ ਹੋਰ ਕੀ ਹਾਲ ਚਾਲ ਆ? ਅੱਛਾ, ਤੁਸੀਂ ਬਾਹਰ ਵੀ ਰਹੇ ਆ? ਹਾਂਜੀ, 15 ਸਾਲ ਰਿਹਾ ਮੈਂ ਦੁਬਈ। ਅੱਛਾ, ਦੁਬਈ। ਤੇ ਹੁਣ ਮਾਸ਼ਾਅੱਲਾ ਬਾਈ ਦੇ ਨਾਲ ਹੀ ਕੰਮ ਕਰਾਉਂਦੇ ਆ? ਹਾਂਜੀ, ਨਾਲ ਕੋਈ ਪ੍ਰਾਪਰਟੀ ਦਾ ਵੀ ਕਰਨਾ ਹੈ। ਪ੍ਰਾਪਰਟੀ ਦਾ ਵੀ? ਅੱਛਾ, ਨਾਲ ਕੋਈ ਆਪਣੇ ਬੱਚਾ ਦਾ ਵੀ? ਠੀਕ ਆ, ਠੀਕ ਆ। ਹਾਂਜੀ, ਤੇ ਮਾਸ਼ਾਅੱਲਾ ਕੰਮ ਠੀਕ ਆ? ਹਾਂਜੀ, ਠੀਕ ਆ, ਅੱਲਾ ਦਾ ਸ਼ੁਕਰ ਹੈ। ਚਾਚਾ ਜੀ ਖਿਦਮਤ ਕਰਿਆ ਕਰੋ ਆਪਣੇ ਬਾਈ ਦੀ। ਜੀ ਜੀ, ਬੰਦੇ ਅੱਛੇ ਹੈਗੇ ਆ, ਇਹਨਾਂ ਦਾ ਖਿਆਲ ਕਰਿਆ ਕਰੋ ਜਿੰਨਾ ਵੀ ਖਿਆਲ ਹੋ ਸਕਦਾ ਆ। ਠੀਕ ਹੈ, ਸਾਡੇ ਸਿਰ 'ਤੇ ਹੁਣ ਸਿਆਣਾ ਕਿਹੜਾ, ਇਹੀ ਸਿਆਣੇ ਆ ਸਾਡੇ ਸਿਰ 'ਤੇ। ਬਿਲਕੁਲ, ਤੁਸੀਂ ਇਹਨਾਂ ਦਾ ਖਾਸ ਖਿਆਲ ਰੱਖਣਾ ਆ। ਠੀਕ ਹੈ, ਬਹੁਤ ਸ਼ੁਕਰੀਆ। ਮੈਂ ਕਿਹਾ ਪੁਰਾਣਾ ਬੰਦਾ ਸਾਡਾ ਕੋਈ ਹੈ ਹੀ ਨਹੀਂ ਹੁਣ। ਨਹੀਂ, ਵਾਕਈ ਨਹੀਂ ਹੈਗਾ। ਅਤੇ ਪੁਰਾਣੇ ਬੰਦੇ ਚਲ ਗਏ, ਅੱਲਾਹ ਨੂੰ ਪਿਆਰੇ ਹੋ ਗਏ ਸਾਰੇ। ਹਾਂਜੀ, ਅੱਲਾਹ ਪਾਕ ਚਾਚਾ ਤੁਹਾਨੂੰ ਸਿਹਤ ਦੇਵੇ, ਤੰਦਰੁਸਤੀ ਦੇਵੇ, ਅੱਲਾਹ ਖੈਰ ਕਰੇ, ਸਾਡੀ ਦੁਆ ਆ। ਹਾਂਜੀ, ਅੱਲਾਹ ਖੈਰ ਕਰੇ। ਅਤੇ ਤੁਸੀਂ ਖੁਸ਼ ਰਹੋ, ਹਮੇਸ਼ਾ ਖੁਸ਼ ਰਹੋ। ਸਿਆਣਿਆਂ ਦੇ ਵਿੱਚੋਂ ਹੁਣ ਮੈਂ ਆ। ਵਾਕਈ ਸਿਆਣੇ ਜੀ ਤੁਸੀਂ ਆ, ਹੁਣ ਹੋਰ ਹੈ ਹੀ ਨਹੀਂ ਕੋਈ। ਚਾਚਾ, ਕਿੰਨੀਆਂ ਕੁ ਮੱਝਾਂ ਹੈਗੀਆਂ ਤੁਹਾਡੇ ਕੋਲ? ਮਾਸ਼ਾਅੱਲਾ, ਸਾਡੇ ਕੋਲ ਖਾਣਾ 5 ਕੁ ਆ ਵਿੱਚ ਹੀ ਗਾਵਾਂ ਪਾ ਕੇ। ਹਾਂਜੀ। ਅੱਛਾ ਅੱਛਾ, ਬੱਕਰੀਆਂ ਕਿੰਨੀਆਂ ਵਾ? ਬੱਕਰੀ ਇੱਕ ਬੱਕਰਾ ਕਰਵਾਨੀ ਦਾ ਆ। ਇੱਕ ਹੁਣ ਸੂਈ ਆ, ਪਹਿਲੇ ਸੂਈ। ਠੀਕ ਆ, ਬਸ ਆਹ ਹੀ ਆ। ਠੀਕ ਆ, ਸ਼ੁਕਰ ਆ ਅੱਲਾਹ ਦਾ। ਅਤੇ ਮਾਸ਼ਾਅੱਲਾ ਗਾਂ ਵੀ ਤੁਹਾਡੇ ਕੋਲ ਬਲੈਤੀ ਆ? ਮੈਂ ਦੇਖੀ ਆ, ਗਾਂ ਬਲੈਤੀ ਹੈਗੀ। ਹਾਂਜੀ ਚਾਚਾ ਜੀ, ਹੋਰ ਕੋਈ ਗੱਲਬਾਤ ਦੱਸਣੀ ਦੱਸੋ, ਕਰ ਲਓ ਕੋਈ ਕਰਨੀ ਹੈ ਤਾਂ। ਬਸ ਹੁਣ ਮੇਰੇ ਕੋਈ ਨਹੀਂ। ਅੱਛਾ, ਚਲੋ, ਬਹੁਤ ਮਿਹਰਬਾਨੀ ਤੁਹਾਡਾ ਚਾਚਾ ਜੀ, ਸ਼ੁਕਰੀਆ। ਅੱਲਾਹ ਖੈਰ ਕਰੇ।